हाँ जी सत श्रीकाल जी सारयां नूं स्वागत है नवे ब्लॉग दे विच। होप के तुसीं सब वधिया होवोगे। ब्लॉग की स्टार्टिंग रोज गेट च ही हुंदी है ते कल ते फिर भी धुप निकल आई सी, अज बदल ही बणिया सवेर दे, पर इन्ना है कि बर्फ बुर्फ नहीं पैण दी, बस बदल ही बणे आ। आई टेंपरेचर इन्ना माशिया ने सब्जी बनाती है हुण सानू डिकन दिया कदों आउणगे ते रोटियां या पूड़ियां लाउणगे। पूड़ियां लाउणियां कि रोटियां लाउणियां? पूड़ियां लाउणियां, पूड़ियां लाउणियां। अज सवेर दी दूजी वारी चाह पीन दिया, ये दुपहर वाली है। सही गल है, चलो थोड़ा छोटा ही काम रह गया लैपटॉप दे विच, वो भी मैं जाके नबेड़ आउणा ते उहदे बाद आके आपां पूड़ियां बनाउणे अज। ये मैनूं लगदा 2 घंटे हो गए हुण इहनूं डीक देण नूं सानू कि कदों आउणगे कदों बनाउणगे। ठीक है, सब्जी इन्हें बना के रखती है, बाकी काम आपां चल आ गए, बस 2 मिनट का काम है, नबेड़दे आ ते फिर बनाउणे अज पूरियां। आ एक छोटा काम सीगा ये भी हो गया ते लैपटॉप आपां कर दईए बंद, एवें कर दिंदे आ शट डाउन ते की करना चार्जिंग तो ला दईए क्योंकि मैनूं लगदा सानूं अज फिर 2 घंटे हो गए होणे आ काम करदे नूं, हुण जाके निबड़िया ते सवेर का कुछ नहीं खादा। ठीक है, एक कॉफी पीती ही ते बिस्कुट खाधे है, हुण फुल भुख लगी हुई है, चल के पूरियां वाला काम स्टार्ट करते हैं। फर्स्ट ट्राई आपां ते पहली वारी बनाउण लगे ना, वो पूरी ही रख दे वेख ला भरावा जिवें रखींदी ओवर गर्म ना हो जाए, फुल ते कर रखिया, चल देखते हैं कुछ तो बनूगा ही कुछ ना कुछ तो बनावांगे ही। इन्ना चिर मैं एक होर बना दिना, बनूगी बनूगी कोई नहीं, बना क्यों नहीं रहा बना, ता ही देखा बनूगी शायद शायद छेती ला तू, भुख बड़ी लगी है, टाइम उत्तों कितना हो गया 3:06 हो गए, 4 बजने बनाने बनाने जिन्हें आप बनाने तैयार आ सही। हुण जंगी पद्धर ते वीडियो शूट हो गई इत्थे इंस्टाग्राम ली स्नैपचैट सारा कुछ क्योंकि अहीं सारे पेड़े करके वेल के रखते आ इत्थे। ठीक है, इत्थों चक्की जावांगे ते विचें दे सिटी जावांगे। आने दे तेल मच रहा है कर दे लगाई काम कोई नी, हौली हौली सीखदा बंदा, इको एक एक्सपर्ट बंदा वे, ध्यान नाल चल तू, सब्जी किन्ने बनानी है एवें हाथ ते तेल पवाई जांदा कोई ना पवांदा आ हुंदा रहिंदा है, पहली वारी बनाउंदे कोई नी चल फिर अगले एतवार 100% बनावांगे आपां जे वेले होए तां, बाकी अज भी वेले ही, अज भी कहना वेले कहना अज भी काम सी तां भी तां लगी आं ए असाइनमेंटा बनाउण वालियां। वैसे तां तेल वे काला हो गया नीरा, वो असल च जिहड़ा उत्ते धूड़ा लगा है ना इहदे हुण दे करके। इन्नियां क बन गईआं, बाकी छोले चेक करो तुसीं, अज एक ही बंदे द्वारा बनाए गए ने,
ਉਹ ਜਿਵੇਂ ਫੂਡ ਵਲੌਗਰ ਕਰਦੇ ਹੁੰਦੇ ਨਾ, ਕੱਢ ਕੇ ਬਾਹਰ ਵੀ ਵਿਖਾ। ਨਹੀਂ ਨਹੀਂ ਉਹ ਸੜ ਜਾਣੀ, ਤੂੰ ਉਹ ਸਾਂਭ ਪਹਿਲਾਂ, ਹੁਣ ਵਿਖਾ, ਕਰੋ ਚੈੱਕ। ਮਿਕਸ ਹੈ ਕਾਲੇ ਛੋਲੇ ਤੇ ਚਿੱਟੇ ਛੋਲੇ। ਦੱਸ ਵੀ ਦੇ ਕਿਉਂ ਮਿਕਸ ਨੇ? ਹਾਂ ਉਹ ਪੈਕਟ ਖੋਲਣ ਵਾਲਾ ਸੀ, ਚਿੱਟੇ ਛੋਲਿਆਂ ਵਾਲਾ ਸੀ, ਖੋਲਿਆ ਨੀ ਫਿਰ ਵੀ ਚੱਕ ਕੇ ਸਿੱਟ ਤੇ ਦੂਜੇ ਵਿੱਚ। ਨਾਲੇ ਯਾਰ ਚਿੱਟੇ ਛੋਲੇ ਕੱਲੇ ਸਵਾਦ ਨੀ ਲੱਗਦੇ। ਹਾਂ ਇਹਨੂੰ ਪਤਾ ਨੀ ਸੀਗਾ, ਬਾਕੀ ਇਹਨੇ ਅੱਧੇ ਕੇ ਚਿੱਟੇ ਪਏ ਸੀਗੇ, ਬਾਕੀ ਇਹਨੇ ਵਿੱਚ ਕਾਲੇ ਸਿੱਟ ਤੇ ਬਾਅਦ ਚੋਂ ਵੇਖਿਆ ਇੱਕ ਹੋਰ ਪੈਕਟ ਪਿਆ ਸੀਗਾ ਅਜੇ। ਬਾਕੀ ਯਾਰ ਚਿੱਟੇ ਕੱਲੇ ਮੈਨੂੰ ਸਵਾਦ ਨੀ ਲੱਗਦੇ, ਹੁਣ ਜ਼ਿਆਦਾ ਸਵਾਦ ਲੱਗਣਗੇ। ਉੱਧਰੋਂ ਮੌਸਮ ਬਣਿਆ ਪੂਰਾ ਮੀਂਹ ਵਾਲਾ, ਉੱਧਰੋਂ ਐਂਡ ਹੀ ਗੱਲਬਾਤ ਹੋ ਗਈ ਕਿ ਅੱਜ ਤਾਂ ਆ ਜਾਵੇ ਛੇਤੀ ਖਾਈਏ, ਹੁਣ ਸਬਰ ਨਹੀਂ ਹੋ ਰਿਹਾ। ਟਾਈਮ 4 ਵੱਜ ਗਏ ਆ, ਉਹੀ ਗੱਲ ਹੋ ਗਈ, ਮੈਂ ਆਖਣ ਦਿਆ ਸੀ 4 ਵੱਜ ਜਾਣੇ। ਚੱਲ ਆ ਜਾ ਯਾਰ ਖਾਈਏ, ਸਵੇਰ ਦਾ ਕੁਛ ਨਹੀਂ। ਓਏ ਇੱਧਰ ਦੇਖੋ, ਐਵੇਂ ਦੀ ਇਕਲੋਲਾ ਸਾਡੇ ਨਾਲ ਹੁੰਦੀਆਂ ਰਹਿੰਦੀਆਂ ਇਹਦੇ ਨਾਲ ਖਾਸ ਕਰ। ਚੱਲ ਉਹ ਕਰ ਲਾਂਗੇ ਬਸ ਸਾਫ਼, ਚਲੋ ਮੈਂ ਸਾਫ਼ ਪੋਚਾ ਮਾਰ ਦੇ। ਉੱਥੇ ਹੀ ਪਿਆ, ਇੱਥੇ ਪਿਆ ਰਿਹਾ, ਇੱਧਰ ਇਸ ਗੇਟ ਕੋਲ ਪਿਆ। ਯਾਰ ਤੇ ਲੱਗੇ ਖਾਣ, ਭੁੱਖ ਬਹੁਤ ਲੱਗੀ ਹੁਣ। ਲੋ ਵੀ ਪੂਰੀਆਂ ਤੇ ਖਾ ਲੀਆਂ, ਪਰ ਕੰਮ ਥੋੜ੍ਹਾ ਹੈਵੀ ਹੋ ਗਿਆ, ਠੀਕ ਹੈ, ਅਤੇ ਤਾਂ ਕਰਕੇ ਸਲਾਹ ਬਣਾਈ ਅੱਜ ਨਾ ਸਨੋਹ ਚੱਕ ਲਈਏ। ਮੌਕੇ 'ਤੇ ਵਿਹਲੇ ਹੀ ਸੀਗੇ, ਮੈਂ 20 ਮਿੰਟ ਲੱਗਣੇ ਆ, ਸਨੋਹ ਚੱਕ ਲੈਂਦੇ ਹਾਂ। ਕੱਲ੍ਹ ਵੈਸੇ ਤਾਂ ਮਣੀ ਚੱਕਣ ਦਿਆ ਸੀਗਾ, ਪਰ ਵਿੱਚ ਅਸੀਂ ਲੱਛਣ ਕਰਨ ਲੱਗ ਗਏ, ਸਾਡਾ ਯੁੱਧ ਚੱਲ ਪਿਆ ਸੀਗਾ, ਤਾਂ ਕਰਕੇ ਵਿੱਚ ਹੀ ਰਹਿ ਗਈ ਆ। ਵੇਖ ਲਓ ਇੰਨੀ ਕੁ ਚੱਕੀ ਸੀ ਬਸ ਇੱਥੋਂ ਇੱਥੋਂ, ਅਤੇ ਅੱਗੇ ਵਾਲੀ ਸਾਰੀ ਪਈ ਹੈ। ਹੋ ਗਈ ਆਪਣੀ ਸਫਾਈ ਡਨ, ਅਤੇ ਇਹਨੂੰ ਰੱਖ ਲਈਏ ਇੱਥੇ। ਹਨੇਰਾ ਹੋਣਾ ਵੀ ਹੋ ਗਿਆ ਸਟਾਰਟ, ਚੱਲਦੇ ਹਾਂ, ਚੱਲ ਕੇ ਅਸਾਈਨਮੈਂਟਾਂ ਕਰੀਏ। ਚਲੋ ਚਲੋ। ਲਓ ਜੀ ਆ ਗਏ ਆਪਾਂ ਵਾਪਸ, ਅਤੇ ਅਸਾਈਨਮੈਂਟ ਵਗੈਰਾ ਕੀਤੀਆਂ ਇੱਕ ਦੋ, ਠੀਕ ਹੈ, ਹੁਣ ਮੌਕੇ 'ਤੇ ਫ੍ਰੀ ਹਾਂ ਆਪਾਂ। ਅਤੇ ਮੈਂ ਦੇਖਣ ਦਿਆ ਸੀਗਾ ਪਿਛਲੇ ਕੁਛ ਕੁ ਵਲੋਗਾਂ 'ਤੇ ਨਾ ਕਮੈਂਟ ਆਏ ਸੀਗੇ, ਪੜ੍ਹੇ ਮੈਂ ਸਾਰੇ, ਮੈਨੂੰ 2-3 ਮੇਨ ਜੇ ਲੱਗੇ, ਉਹਨਾਂ ਦਾ ਆਪਾਂ ਰਿਪਲਾਈ ਕਰ ਦਿੰਦੇ ਹਾਂ। ਲਿਆ ਫੋਨ, ਕਿਹੜੇ ਆ ਕਮੈਂਟ? ਪਹਿਲਾ ਕਮੈਂਟ ਹੈ, ਦੂਜੇ ਮੁੰਡੇ ਕਿੱਥੇ ਗਏ? ਮੱਗਰ ਸਿੰਘ, ਹਨਾ? ਹਾਂ ਮੱਗਰ ਸਿੰਘ, ਮੱਗਰ ਸਿੰਘ ਦਾ ਕਮੈਂਟ ਹੈ, ਦੂਜੇ ਮੁੰਡੇ ਕਿੱਥੇ ਗਏ? ਇੱਥੇ ਅਸੀਂ ਘਰ 'ਚ ਟੋਟਲ 6 ਜਣੇ ਆਏ ਸੀਗੇ, ਠੀਕ ਹੈ, ਮੌਕੇ 'ਤੇ ਅਸੀਂ 3 ਰਹਿ ਗਏ ਹਾਂ, 3 ਇੱਥੋਂ ਤੁਰ ਗਏ ਨੇ। ਉਹ ਗਏ ਨੇ ਜਿਵੇਂ ਕੋਈ ਬ੍ਰੈਂਪਟਨ ਤੁਰ ਗਿਆ, ਕੋਈ ਸਰੀ ਤੁਰ ਗਿਆ, ਠੀਕ ਹੈ, ਜਿੱਥੇ ਜਿੰਦਾ ਸੈੱਟ ਬੈਠਾ, ਜਿਹਨੂੰ ਜਿੱਥੇ ਕੰਮ ਮਿਲਦਾ ਸੀ ਉੱਥੇ ਤੁਰ ਗਏ ਨੇ। ਅਤੇ ਉਹਨਾਂ ਦੇ ਜਾਣ ਦਾ ਰੀਜ਼ਨ ਸੀਗਾ ਇੱਥੇ ਕੰਮ ਨਹੀਂ ਸੀ, ਠੀਕ ਹੈ, ਕੰਮ ਕੋਈ ਹੈ ਨੀਗਾ, ਹਜੇ ਵੀ ਹੈ ਨੀਗਾ, ਸੀਧੇ ਬਹੁਤ ਦੂਰ ਦਾ ਟਾਈਮ ਹੋ ਗਿਆ, ਮਹੀਨਾ ਹੋ ਗਿਆ ਉਹਨਾਂ ਨੂੰ ਗਏ ਨੂੰ, ਅਤੇ ਹਜੇ ਵੀ ਹੈ ਨੀਗਾ ਕੋਈ ਕੰਮ। ਅਤੇ ਉਹਨਾਂ ਦੇ ਕੋਰਸ ਹੋ ਗਏ ਸੀਗੇ ਔਨਲਾਈਨ, ਠੀਕ ਹੈ, ਔਨਲਾਈਨ ਕਲਾਸਾਂ ਲੱਗਦੀਆਂ ਸੀ, ਤਾਂ ਕਰਕੇ ਉੱਧਰਲੀ ਸਾਈਡ ਤੁਰ ਗਏ ਨੇ 3 ਮੁੰਡੇ। ਅਤੇ ਦੂਜਾ ਕਮੈਂਟ ਹੈ ਰਜਿੰਦਰ ਗਿੱਲ, ਬਾਕੀ ਮੈਂ ਕਮੈਂਟ ਇੱਧਰ ਗੁੱਠ 'ਚ ਕਿਤੇ ਲਾ ਦਾਂਗਾ ਉੱਤੇ। ਰਜਿੰਦਰ ਗਿੱਲ ਦਾ ਬਾਈ ਬਿਜ਼ਨਸ ਪ੍ਰੋਗਰਾਮ, ਬਿਜ਼ਨਸ ਪ੍ਰੋਗਰਾਮ ਵਾਲਿਆਂ ਦਾ ਕਿੰਨੇ ਦਿਨ ਕਾਲਜ ਲੱਗਦਾ? ਬਿਜ਼ਨਸ ਪ੍ਰੋਗਰਾਮ ਮੇਰੇ ਕੋਲ, ਬਿਜ਼ਨਸ ਪ੍ਰੋਗਰਾਮ ਹੈ ਇਹਦੇ ਕੋਲ, ਤੇਰੇ ਕੋਲ ਕਿਹੜਾ? ਮੈਂਟਲ ਹੈਲਥ ਵਰਕਰ ਹੈ ਇਹਦੇ ਕੋਲ, ਅਤੇ ਮੇਰਾ 5 ਦਿਨ ਕੋਲਜ ਲੱਗਦਾ ਇਹਦਾ ਵੀ, 4 ਦਿਨ ਲੱਗਦਾ ਉਹ, ਇੱਕ ਇਹਦਾ ਥੋੜ੍ਹਾ ਸੈੱਟ ਹੋਣ ਵਾਲਾ, 5 ਦਿਨ ਹੋ ਜਾਣਾ ਵੀ, ਨਹੀਂ ਹੁੰਦਾ, ਨਹੀਂ ਹੁੰਦਾ ਕਿ ਅੱਗੇ 5 ਦਿਨ ਲੱਗਦਾ ਸੀ, ਹੁਣ ਇਹਦਾ 4 ਦਿਨ ਹੋ ਗਿਆ, ਮਤਲਬ ਕਿ ਉੱਤੇ ਥੱਲੇ ਆ, ਕੁਛ ਨਹੀਂ ਕਹਿ ਸਕਦੇ। ਬਾਕੀ ਕੋਲਜ 5 ਦਿਨ ਲੱਗਦਾ, ਮਤਲਬ ਕਿ ਔਫਲਾਈਨ ਕਲਾਸ ਨਹੀਂ ਹੋਊਗੀ ਤਾਂ ਔਨਲਾਈਨ ਕੋਈ ਨਾ ਕੋਈ ਹੋਊਗੀ, ਇੱਥੋਂ ਦੇ ਕੋਲਜ ਦਾ ਸਿਸਟਮ ਇਹ 5 ਦਿਨ ਲੱਗਦਾ। ਬਾਕੀ ਉੱਧਰ ਬ੍ਰੈਂਪਟਨ ਟੋਰੋਂਟੋ ਵਾਲੀ ਸਾਈਡ ਸੁਣਨ 'ਚ ਤਾਂ ਇਹੀ ਆਉਂਦਾ ਕਿ 2-3 ਦਿਨ ਹੀ ਕੋਲਜ ਲੱਗਦਾ। ਹੈਂਗ ਵਗੈਰਾ ਕੋਈ ਨੀ ਹੁੰਦਾ, ਤੇ ਮੈਂ 800 ਦਾ ਲਿਆ ਸੀਗਾ, ਹਾਂ ਮੈਂ 800 ਦਾ ਲਿਆ ਸੀਗਾ, i5 ਪ੍ਰੋਸੈਸਰ ਸੀਗਾ, ਤੇ ਬਾਕੀ ਮੇਰੇ ਵੱਲੋਂ ਬੈਸਟ ਹੈ, ਠੀਕ ਹੈ, ਗੇਮਿੰਗ ਵਗੈਰਾ ਲਈ ਵਧੀਆ, ਸਭ ਵਧੀਆ ਉਹਦੇ 'ਚ। ਤੇ ਇਹਦੇ ਵਾਲਾ ਲੈਪਟੋਪ ਲਿਆ ਸੀਗਾ, ਇਹਦਾ ਸੀਗਾ ਐਸੂਸ ਦਾ 531 ਤੇ $531 ਦਾ ਇਹਦਾ ਲੈਪਟੋਪ ਲਿਆ ਸੀਗਾ, i3 ਹੈ, ਪਰ ਉਹਦੇ 'ਚ ਜਿਹੜਾ ਪ੍ਰੋਸੈਸਰ ਹੈ ਨਾ ਉਹ i5 ਦੇ ਬਰਾਬਰ ਦਾ, ਉੱਤੇ ਦਾ ਹੀ ਹੈ ਅੱਬਲ ਤਾਂ, ਠੀਕ ਹੈ, ਮਤਲਬ ਕਿ ਉਹ ਸੀਰੀਜ਼ 'ਚ ਹੀ ਇੱਦਾਂ ਦਾ ਸਿਸਟਮ ਹੈ ਉਹਦੇ 'ਚ ਲਿਖਿਆ i3 ਹੈ, ਪਰ ਉਹਦਾ ਪ੍ਰੋਸੈਸਰ ਵੱਡਾ, ਠੀਕ ਹੈ, ਅਤੇ ਉਸ ਹਿਸਾਬ ਨਾਲ ਇਹਦੇ ਵਾਲਾ ਲੈਪਟੋਪ ਬਹੁਤ ਬੈਸਟ ਹੈ। ਅਤੇ ਲੈਣਾ ਮੈਂ ਵੀ ਉਹੀ ਸੀਗਾ, ਪਰ ਉਦੋਂ ਮੌਕੇ 'ਤੇ ਇੱਕ ਹੀ ਪਿਆ ਸੀਗਾ, ਅਤੇ ਮਜਬੂਰੀ 'ਚ ਆਪਾਂ ਨੂੰ 800 ਵਾਲਾ ਚੱਕਣਾ ਪਿਆ। ਬਾਕੀ ਇਹ ਵੀ ਬੈਸਟ ਹੈ, ਕੋਈ ਹੈਂਗ ਵਗੈਰਾ ਨਹੀਂ ਹੁੰਦਾ, ਮੈਂ ਸਭ ਕੁਛ ਕਰਕੇ ਦੇਖ ਲਿਆ, ਮੈਂ ਇੱਕ ਗੇਮ ਵੀ ਵਿੱਚ ਡਾਊਨਲੋਡ ਕੀਤੀ ਹੈ, ਮੈਂ ਚਲਾ ਕੇ ਨਹੀਂ ਵੇਖੀ ਅਜੇ, ਉਹ ਦੇਖਾਂਗੇ, ਫਿਰ ਥੋੜ੍ਹਾ ਹੋਰ ਤੁਹਾਨੂੰ ਦੱਸ ਦਾਂਗੇ ਕਿ ਕਿੱਦਾਂ ਦਾ ਲੈਪਟੋਪ। ਅਗਲਾ ਕਮੈਂਟ, ਬਾਈ ਸਟੂਡੈਂਟ ਪੋਰਟਲ ਦੀ ਯੂਜ਼ਰ ID ਤੇ ਪਾਸਵਰਡ ਬਾਰੇ ਕਰਨਾ ਸੀ, ਗੱਲ ਕਰਨੀ ਸੀ, ਮਤਲਬ ਕਿੰਨੇ ਕੀਤਾ ਸੀ ਕਮੈਂਟ? ਹਰਮਨ ਨੇ ਕਮੈਂਟ ਕੀਤਾ ਸੀਗਾ ਕਿ ਕਾਲਜ ਰਿਲੇਟਿਡ, ਮਤਲਬ ਕਿ ਪੋਰਟਲ ਦੀ ਕੋਈ ਗੱਲ ਕਰਨੀ ਹੈ,
ਤੇ ਇੰਸਟਾ ਆਈਡੀ ਮੇਰੀ ਹੈ ਜੀ ਪਿੰਡੂ 1322 ਇਹਦੀ ਬੋਲ। money_chal._ ਹਾਂ ਦੋਵਾਂ ਚੋਂ ਕਿਸੇ ਵੀ ਆਈਡੀ ਤੇ ਮੈਸੇਜ ਕਰ ਲਿਓ, ਠੀਕ ਹੈ, ਰਿਪਲਾਈ ਕਰ ਦਾਂਗੇ। ਤੁਹਾਡਾ ਜੋ ਵੀ ਕੋਈ ਕੁਐਸਚਨ ਹੋਇਆ ਉੱਥੇ ਪੁੱਛ ਲਿਓ, ਨਾਲ ਦੀ ਨਾਲ ਤੁਹਾਨੂੰ ਰਿਪਲਾਈ ਆਜੂਗਾ। ਨਾਲ ਦੀ ਨਾਲ ਨਹੀਂ ਕਹਿ ਸਕਦੇ ਜੇ ਕਲਾਸ 'ਚ ਹੋਏ ਫਿਰ ਨਹੀਂ ਆਊਗਾ, ਨਹੀਂ ਤਾਂ ਮਤਲਬ ਕਿ ਆ ਜਾਊਗਾ ਜਲਦੀ ਆ ਰਿਪਲਾਈ। ਜਾਊਗਾ, ਹਾਂ ਰਿਪਲਾਈ ਕਰ ਦਾਂਗੇ, ਉਹਦਾ ਕੋਈ ਚੱਕਰ ਨਹੀਂਗਾ। ਤੇ ਉੱਥੇ ਤੁਸੀਂ ਕਮੈਂਟ ਕਰ ਲਿਓ, ਕਮੈਂਟ ਕਹਿੰਦਾ ਮੈਸੇਜ ਕਰ ਲਿਓ, ਮੈਸੇਜ ਕਰਿਓ। ਹੋਰ ਕੋਈ? ਬਸ ਆਹੀ ਸੀਗਾ ਨਾ, ਜੀਓ ਬਸ ਆ ਚਾਰ ਹੀ ਕਮੈਂਟ ਸੀਗੇ। ਤੇ ਬਾਕੀ ਅਸੀਂ ਦੋਵੇਂ ਆਈਡੀ ਮੈਂਸ਼ਨ ਕਰ ਦਾਂਗੇ, ਠੀਕ ਹੈ, ਜਿਵੇਂ ਕਮੈਂਟ ਮੈਂਸ਼ਨ ਕਰਾਂਗੇ ਉਵੇਂ ਵਿੱਚ ਆਈਡੀਆ ਵੀ ਆ ਜਾਣਗੀਆਂ, ਕਿਤੇ ਨਾ ਕਿਤੇ ਵੇਖ ਲਿਓ ਫੋਲੋ ਵੀ ਤੇ ਕਰ ਲਿਓ, ਫੋਲੋ ਵੀ ਕਰ ਲਿਓ, ਠੀਕ ਹੈ। ਤੇ ਹੋਰ ਕੀ ਕਰਨਾ ਸੀ ਗੱਲ? ਹਾਂ ਜੇ ਹੋਰ ਕੋਈ ਕਿਸੇ ਦਾ ਕੁਐਸਚਨ ਹੋਵੇ ਤੇ ਇਸ ਵਲੌਗ ਦੇ ਥੱਲੇ ਕਮੈਂਟ ਕਰ ਦਿਓ, ਕਿਉਂਕਿ ਹੁਣ ਮੈਂ ਅਗਲੀ ਵਾਰੀ ਜਦੋਂ ਵੀ ਕਮੈਂਟਾਂ ਦਾ ਰਿਪਲਾਈ ਕਰਾਂਗਾ ਮੈਂ ਸਿਰਫ ਇਸ ਵਲੌਗ ਦੇ ਕਮੈਂਟ ਹੀ ਦੇਖਾਂਗਾ, ਠੀਕ ਹੈ। ਇਹਦੇ ਥੱਲੇ ਜਿਹੜੇ ਵੀ ਕਮੈਂਟ ਹੋਏ ਉਹਦਾ ਆਪਾਂ ਰਿਪਲਾਈ ਕਰ ਦਾਂਗੇ, ਤੇ ਹੋ ਸਕੇ ਤੇ ਇਸ ਵਲੌਗ ਦੇ ਥੱਲੇ ਕਮੈਂਟ ਕਰ ਦਿਓ। ਤੇ ਵਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਵਲੌਗ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਜੇ ਵਲੌਗ ਚੰਗਾ ਲੱਗਾ ਹੋਇਆ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਜੇ ਚੈਨਲ ਤੇ ਨਵੇਂ ਹੋ ਤੇ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਫਿਰ ਨੈਕਸਟ ਵਲੌਗ ਦੇ ਵਿੱਚ, ਟੇਕ ਬਾਏ ਕੇਅਰ, ਬਾਏ। ਬਾਏ ਬਾਏ।